सब्सक्राइब करें छड़जिकला टाइम टीवी को और लेटेस्ट अपडेट पाने के लिए प्रेस करें बेल आइकन को। गौड़ी महला पंजवा नाम भगत के प्राण आधार नामो तन नामो व्यवहार नाम बढ़ाई जन शोभा पाई कर कृपा जिस आप दिवाए रहाओ नाम भगत के सुख स्थान नाम रत सो भगत परवान हर का नाम जन को धारे सास सास जन नाम समारे कौ नानक जिस पूरा पहाग नाम संग ताका मन लाग वाहिगुरु जी का खालसा वाहिगुरु जी की फतेह। तन तन गुरु अर्जुन देव पातशाह नाम दी महिमा नाम दी वडियाई दा वर्णन करते हुए फरमांदे हन नाम जपण वाले दी शोभा किन्नी है क्योंकि नाम जपना सच्चा मार्ग है। ते सतगुरु जी ने 12 माह बाणी विच फरमाया है सच्चे मार्ग चलदियां उस्तत करे जहान। आ जिहड़ी दुनियावी शोभा है ये जिहड़ी माया करके शोभा मिलती है ये तो टेंपरेरी है। माया की शोभा चार दिहाड़े जांदी बिलम न होए ये तो कुसुंबड़े दे रंग वांग छोटे हुंदियां तो सुनदे सां बजुर्गां कोलों इस माया के तीन नाम परसू परसा परसराम जिहदे कोल कुछ नहीं उन्हूं लोग परसू परसू कह के पुकार दे जिहदे कोल थोड़ी बहुती आ जाए वह फिर परसराम हो जांदा ते जिहदे कोल ज़्यादा आ जाए फिर वह श्री परसराम बन जांदा। इस सब माया दी खेड है। इसलिए पातशाह ने फरमाया कच्चा रंग कसुंभ का थोड़े आंदे ने चार जियो माया की शोभा चार दिहाड़े जांदी बिलम न होए पर जिहड़ी परमात्मा दे नाम दी वडियाई है वह तो रहिंदी दुनिया तीकर कायम रहिंदी। देख लो जिन्हां महापुरखां ने जिन्हां भगतां ने जिन्हां गुरमुखां ने नाम जपिया उन्हां नूं ते सदा लोग याद करदे ने उन्हां दे नाम ते जोड़ मेले हुंदे ने गुरमत समागम हुंदे ने और संगतां लाहा लैंदियां। इह सोभा किसदी है? कोई उह बहुते लैंडलॉर्ड नहीं हुंदे बहुतियां जमीनां दे मालक नहीं हुंदे ਤਾਂ ਤਾਂ ਗੁਰੂ ਅਰਜਨ ਦੇਵ ਪਾਤਸ਼ਾਹ ਫਰਮਾਉਂਦੇ ਨੇ ਭਾਈ ਨਾਮ ਵਡਾਈ ਜਨ ਸ਼ੋਭਾ ਪਾਏ ਜਿਹੜਾ ਪ੍ਰਭੂ ਦਾ ਸੇਵਕ ਬਣ ਜਾਂਦਾ ਉਹਨੂੰ ਜੋ ਸ਼ੋਭਾ ਮਿਲਦੀ ਹੈ ਜੈ ਜੈਕਾਰ ਹੁੰਦੀ ਹੈ ਉਹ ਨਾਮ ਦੀ ਵਡਿਆਈ। ਇਸੇ ਲਈ ਪਾਤਸ਼ਾਹ ਨੇ ਫਰਮਾਇਆ ਹੈ ਪਾਗ ਠੜੇ ਹਰ ਸੰਤ ਤੁਮਾਰੇ ਜਿਨ ਘਰ ਧਨ ਹਰ ਨਾਮਾ ਪਰਵਾਨ ਗਣੀ ਸੇਈਏ ਆਏ ਸਫਲ ਤਿਨਾਂ ਕੇ ਕੰਮ ਉਹਨਾਂ ਦਾ ਸੰਸਾਰ 'ਤੇ ਆਉਣਾ ਪਰਵਾਨ ਹੈ ਉਹਨਾਂ ਦੇ ਕੀਤੇ ਹੋਏ ਕੰਮ ਵੀ ਸਫਲ ਹਨ। ਕੌਣ? ਜਿਨ੍ਹਾਂ ਦੇ ਹਿਰਦੇ ਵਿੱਚ ਨਾਮ ਹੈ। ਮੇਰੇ ਰਾਮ ਹਰ ਜਨ ਕਹਿ ਹੋਂ ਬਲ ਜਾਈ ਕੇਸਾਂ ਕਾ ਕਰ ਚਵਰ ਟੁਲਾਵਾਂ ਚਰਨ ਧੂੜ ਮੁਖ ਲਾਈ। ਮੈਂ ਉਹਨਾਂ ਲਈ ਐਸੀ ਭਾਵਨਾ ਰੱਖਦਾ ਉਹਨਾਂ ਦੇ ਚਰਨ ਧੋ ਧੋ ਕੇ ਪੀਵਾਂ ਆਪਣੇ ਕੇਸਾਂ ਦਾ ਚਵਰ ਉਹਨਾਂ ਨੂੰ ਟੋਲਣਾ। ਤੋ ਇਹ ਸਾਰੀ ਸੋਭਾ ਕਿਸਦੀ ਹੈ? ਨਾਮ ਵਡਾਈ
जन शोभा पाए। कर कृपा जिस आप दिवाए, पर ये शोभा हर एक नू नहीं मिलती, जने खड़े नू नहीं मिलती, जिदे उत्ते वाहिगुरु आप कृपा कर दे, गुरु दी संगत बख्श देवे, गुरु दी सिख्या उसनू चंगी लग जाए, वह फिर परमात्मा दे नाम नाल जुड़ जाए। इसे ही पातशाह कहते ने माग मजन संग साधुआ तूड़ी कर इशनान। भाई मैनू तो समझ आई है गुरमत का इशनान भी विलखण है, गुरमत का दान भी विलखण है, पर असी पढ़ी जा रहे हैं। सतगुरु मार्गदर्शन करते ने प्यारे हो, माघ के महीने विच लोकी तीर्थां ते जांदे ने, इस महीने नू बड़ा महात्माऊ महीना मनदे, पर महाराज कहते नहीं, असल विच माघ का महीना तां ही महात्माऊ है जे कोई साध संगत करे। माघ मजन संग साधुआ तूड़ी करे इशनान, हर का नाम ते आए सुन सबना नू कर दान। आप नाम ते आवे, आप नाम सुने ते फिर दूजिया नू दान करे। बाबा नानक जी ते कहंदे ने जन नानक धूड़ मंगे तिस गुरसिख की, जो आप जपे अवरा नाम जपावे। तो गल की नाम दी वडियाई, ये भगत की शोभा जो है नाम करके। इत कई धनी आए तो कई चले गए, पर जेड़े उसका नाम जपते ने उन्होंने भगत कहा जाता। तो भगतां की सदा तू रखदा हर जियो, तुर तू रखदा आया। प्रहलाद जन तुद रख ले हर जियो, हरनाक्ष मार पछाया। गुरमुखानू प्रतीत है हर जियो, मनमुख भरम पुलाया। हर जी ए तेरी वडियाई, भगतां की पैज रख तू स्वामी, भगत तेरी शरणाई। नाम बढ़ाई जन शोभा पाए, कर कृपा जिस आप दिवाए, जिदे उत्ते वाहिगुरु आप कृपा करके नाम दे नाल जोड़ देवे और नाम दी शोभा उन्हूं मिल जाए। फिर नाम भगत कै प्राण आधार, भगत दा नाम नाल कितना प्यार है, भगत उन्हूं प्राणा दा आधार मनदा। देखो ना जिहड़ी चीज़ नाल असीं बहुत ज़्यादा प्यार करिए, असीं इहने ते मेरी जिंदगी दा आसरा है। ज्यों मछली बिन पानी है क्यों जीवन पावे, बूंद भी होना चात्र को क्यों कर तृप्तावे। नाद कुरंग कै भेदया सनमुख उठतावे, पवर लोभी कुसुम बास का मिल आप बंधावे। त्यों संत जना हर प्रीत है देख दर्श्य गावे, नाम भगत कै प्राण आधार। असी लोग किसे होर नू प्राणा दा आधार बनाई बैठे। माँ कहिंदी मेरा पुत्र प्राण आधार है, पत्नी कहिंदी मेरा पति प्राण आधार है, माया धारी कहिंदा माया चली गई तो मैं मर जावांगा। पर नहीं, जिदा परमात्मा नाल प्यार है ना, वो कहिंदा आखां जीवां विसरै मर जाऊं, मैं जीऊंदा ही उदों तक हर जब तक परमात्मा का नाम जपना। ये हो गया प्राणा का आधार, नाम भगत कै प्राण आधार। पाठ करते समय छोटे छोटे विश्राम भी देखने हैं, नाम ते रुकना है। भगत कै प्राण आधार, क्योंकि इत्थे भगत का तत्ता मुक्ता है। ऊ देखा जाए तो ये बहु वचन बनता है, पर नहीं, जिहड़ा नाल अगे कह आ गया ना, ये संबंध की आने करके तत्ते का अंकुड़ हट गया। गल इको भगत की हो रही है,
ਜਿਹੜਾ ਸੱਚਾ ਭਗਤ ਹੈ ਉਹਦਾ ਪ੍ਰਾਣਾਂ ਦਾ ਆਧਾਰ ਨਾਮ ਹੈ, ਉਹ ਨਾਮ ਤੋਂ ਬਿਨਾਂ ਨਹੀਂ ਜੀ ਸਕਦਾ। ਨਾਮ ਬਿਨਾਂ ਕਿਉਂ ਜੀਵਿਆ ਜਾਏ? ਉਹ ਕਹਿੰਦਾ ਜੇ ਨਾਮ ਭੁੱਲ ਗਿਆ ਤਾਂ ਮੈਂ ਮਰ ਜਾਵਾਂ। ਨਾਮ ਭਗਤ ਕਹਿ ਪ੍ਰਾਣੇ ਆਧਾਰ, ਨਾਮੋ ਧਨ ਨਾਮੋ ਵਿਵਹਾਰ। ਉਹਦੀ ਅਸਲ ਦੌਲਤ ਨਾਮ ਹੈ ਔਰ ਉਹਦਾ ਲੈਣ ਦੇਣ ਵੀ ਜਿਹੜਾ ਉਹ ਨਾਮ ਹੀ ਹੈ। ਉਹ ਹੋਰ ਤਰ੍ਹਾਂ ਦੀਆਂ ਗੱਲਾਂ ਵਿੱਚ ਪੈਂਦਾ ਹੀ ਨਹੀਂ। ਜੇ ਉਹਦੇ ਕੋਲ ਬੈਠ ਕੇ ਕੋਈ ਹੋਰ ਗੱਲਾਂ ਕਰਨੀਆਂ ਚਾਹੇ, ਉਹ ਕਹਿੰਦਾ ਛੱਡੋ ਯਾਰ, ਇਹ ਕੀ ਗੱਲਾਂ ਕਰ ਦਿਓ, ਕੋਈ ਰੱਬ ਦੀ ਗੱਲ ਕਰੋ, ਕੋਈ ਰੱਬ ਦੀ ਗੱਲ ਸੁਣੋ। ਤਾਂ ਇਸ ਤਰ੍ਹਾਂ ਉਹਦੀ ਦੌਲਤ ਵੀ ਨਾਮ ਹੈ ਔਰ ਉਹਦਾ ਵਿਵਹਾਰ ਵੀ ਨਾਮ ਹੈ। ਇਸ ਲਈ ਪਾਤਸ਼ਾਹ ਨੇ ਕਿਹਾ ਨਾ, ਸੰਤਨ ਸਿਓ ਮੇਰੀ ਲੇਵਾ ਦੇਵੀ, ਸੰਤਨ ਸਿਓ ਵਿਵਹਾਰ, ਸੰਤਨ ਸਿਓ ਹਮਲਾ ਖਾਟਿਆ, ਹਰ ਭਗਤ ਭਰੇ ਭੰਡਾਰਾ। ਨਾਮ ਭਗਤ ਕੈ ਪ੍ਰਾਣ ਆਧਾਰ, ਨਾਮੋ ਧਨ ਨਾਮੋ ਵਿਵਹਾਰ। ਨਾਮ ਵਡਾਈ ਜਨ ਸ਼ੋਭਾ ਪਾਏ, ਕਰ ਕਿਰਪਾ ਜਿਸ ਆਪ ਦਿਵਾਏ ਰਹਾਓ। ਨਾਮ ਭਗਤ ਕੈ ਸੁਖ ਅਸਥਾਨ, ਸੁਖ ਅਸਥਾਨ ਉਹ ਅਸਥਾਨ ਉਹ ਟਿਕਾਣਾ ਜਿੱਥੇ ਸੁਖ ਮਿਲਦਾ। ਤੋ ਜਿਹੜੇ ਭਗਤ ਹਨ ਉਹਨਾਂ ਨੂੰ ਤਾਂ ਨਾਮ ਵਿੱਚ ਹੀ ਸੁੱਖ ਮਿਲਦਾ, ਉਹ ਤਾਂ ਨਾਮ ਨੂੰ ਹੀ ਸੁੱਖ ਦਾ ਸੋਮਾ ਸਮਝਦੇ ਨੇ। ਇਸੇ ਲਈ ਗੁਰਬਾਣੀ ਗੁਰੂ ਜੀ ਸਾਨੂੰ ਸਮਝਾਉਂਦੇ ਤਾਂ ਹਨ ਪਰ ਅਸੀਂ ਸਮਝਣ ਵਾਲੇ ਪਾਸੇ ਤੁਰਦੇ ਨੇ। ਗੁਰਬਾਣੀ ਤਾਂ ਸਾਨੂੰ ਸਮਝਾ ਰਹੀ ਹੈ, ਸੁੱਖ ਨਾਹੀਂ ਬਹੁਤੇ ਤਨ ਖਾਟੇ, ਸੁੱਖ ਨਾਹੀਂ ਵੇਖੇ ਨਿਰਤ ਨਾਟੇ, ਸੁਖ ਨਾਹੀਂ ਬਹੁ ਦੇਸ਼ ਕਮਾਏ, ਸਰਬ ਸੁਖਾ ਹਰ ਹਰ ਗੁਣ ਗਾਏ। ਸੁਖ ਨਾਹੀਂ ਰੇ ਹਰ ਭਗਤ ਬਿਨਾ, ਜੀਤ ਜਨਮ ਇਹ ਰਤਨ ਅਮੋਲਕ, ਸਾਧ ਸੰਗਤ ਜਪ ਇੱਕ ਖਿਨਾ। ਨਾਮ ਭਗਤ ਕਹਿ ਸੁਖ ਅਸਥਾਨ, ਜਿਹੜਾ ਵਾਹਿਗੁਰੂ ਦਾ ਭਗਤ ਹੈ ਨਾ ਉਹਦੇ ਲਈ ਨਾਮ ਹੀ ਸੁੱਖ ਦੇਣ ਵਾਲਾ ਟਿਕਾਣਾ ਹੈ, ਉਹ ਨਾਮ ਨੂੰ ਹੀ ਸੁੱਖ ਦਾ ਸੋਮਾ ਸਮਝਦਾ। ਅਤੇ ਨਾਮ ਰਤ ਸੋ ਭਗਤ ਪਰਵਾਨ, ਲਓ ਇੱਥੇ ਭਗਤ ਦੇ ਤੱਤੇ ਨੂੰ ਔਂਕੜ ਹੈ। ਹੈ ਭਗਤ ਪਹਿਲਾਂ ਵੀ ਇੱਕ ਵਚਨ, ਪਰ ਉਹਦੇ ਨਾਲ ਕਿਉਂਕਿ ਕਹਿ ਆ ਗਿਆ, ਉਹਦੇ ਨਾਲ ਕਾ ਆ ਗਿਆ, ਇਸ ਵਾਸਤੇ ਉਹਦਾ ਔਂਕੜ ਹਟ ਗਿਆ ਹੈ। ਪਰ ਇੱਥੇ ਭਗਤ ਦੇ ਤੱਤੇ ਨੂੰ ਔਂਕੜ ਹੈ, ਆਖਿਆ ਨਾਮ ਰਤ ਸੋ ਭਗਤ ਪਰਵਾਨ। ਨਾਮ ਰਤ ਦਾ ਮਤਲਬ ਜਿਹੜਾ ਨਾਮ ਦੇ ਨਾਲ ਰੰਗਿਆ ਹੋਏ, ਜਿਹਦੀ ਪਰਮਾਤਮਾ ਦੇ ਨਾਮ ਨਾਲ ਪ੍ਰੀਤ ਹੈ, ਸੋ ਭਗਤ ਪਰਵਾਨ, ਉਹ ਵਾਹਿਗੁਰੂ ਦੀ ਦਰਗਾਹ ਵਿੱਚ ਕਬੂਲ ਹੈ, ਉਹਦਾ ਸੰਸਾਰ 'ਤੇ ਆਉਣਾ ਸਫਲ ਹੈ। ਰੋਜ਼ ਅਸੀਂ ਪੜ੍ਹਦੇ ਹਾਂ ਸੁਖਮਨੀ ਸਾਹਿਬ ਵਿੱਚ, ਜਨ ਆਵਣ ਕਾ ਇਹ ਸਵਾਉ, ਜਨ ਕੈ ਸੰਗ ਚਿਤ ਆਵੈ ਨਾਉ, ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਨਾਮ ਭਗਤ ਕੈ ਸੁਖ ਅਸਥਾਨ, ਨਾਮ ਰਤ ਸੋ ਭਗਤ ਪਰਵਾਨ। ਜਿਹੜਾ ਨਾਮ ਨਾਲ ਰੰਗਿਆ ਗਿਆ, ਜਿਨਕੇ ਚੋਲੇ ਰਤੜੇ ਪਿਆਰੇ, ਤਨ ਤਿਨਾਂ ਕੇ ਪਾਸ, ਧੂੜ ਤਿਨਾਂ ਕੀ ਜੇ ਮਿਲੈ ਜੀ, ਕਉ ਨਾਨਕ ਕੀ ਅਰਦਾਸ। ਨਾਮ ਰਤ ਸੋ ਭਗਤ ਪਰਵਾਨ, ਹਰ ਕਾ ਨਾਮ ਜਨ ਕੋ ਉਧਾਰ ਹੈ। ਹੁਣ ਜਿਹੜਾ ਪਰਮਾਤਮਾ ਦਾ ਨਾਮ ਹੈ ਨਾ, ਇਹ ਜਨ ਕੋ ਧਾਰ ਹੈ, ਜਨ ਕੋ ਸੇਵਕ ਨੂੰ ਆਸਰਾ ਦਿੰਦਾ, ਉਹ ਨਾਮ ਦੇ ਆਸਰੇ ਚ ਹੁੰਦਾ, ਭਾਵ ਨਾਮ ਉਹਦੀ ਟੇਕ ਬਣ ਜਾਂਦਾ, ਉਹ ਨਾਮ ਦਾ ਪੱਲਾ ਨਹੀਂ ਛੱਡ ਸਕਦਾ। ਅਤੇ ਜਿਹੜਾ ਨਾਮ ਦੇ ਆਸਰੇ ਹੋ ਜਾਏ ਫਿਰ ਪਰਮਾਤਮਾ ਉਹਦੀ ਕਦੇ ਪਿੱਠ ਨਹੀਂ ਲੱਗਣਾ। ਮੈਂ ਛੋਟੇ ਹੁੰਦਿਆਂ ਇੱਕ ਸਾਖੀ ਪੜ੍ਹੀ, ਕਹਿੰਦੇ ਨੇ ਵਰਖਾ ਹੋ ਰਹੀ ਸੀ, ਮਾੜੀਆਂ ਮਾੜੀਆਂ ਬੂੰਦਾਂ ਪੈ ਰਹੀਆਂ ਸਨ ਅਤੇ ਚਿੱਕੜ ਹੋ ਗਿਆ ਸੀ।
ਇੱਕ ਵੇਸਵਾ ਅਤੇ ਉਹਦਾ ਸਾਥੀ ਤੁਰੇ ਜਾਂਦੇ ਸਨ। ਇੱਕ ਰੱਬ ਦਾ ਪਿਆਰਾ ਵੀ ਰੱਬ ਦੇ ਰੰਗ ਵਿੱਚ ਰੱਤਾ ਹੋਇਆ ਤੁਰਿਆ ਜਾਂਦਾ ਸੀ, ਉਹ ਆਪਣੀ ਮਸਤੀ ਵੀ ਜਾ ਰਿਹਾ ਸੀ। ਉਹਦੇ ਪੈਰਾਂ ਦੇ ਨਾਲ ਇੱਕ ਚਿੱਕੜ ਦੀ ਛਿੱਟ ਉਸ ਵੇਸਵਾ ਦੇ ਕੱਪੜਿਆਂ 'ਤੇ ਪੈ ਗਈ। ਉਸ ਵੇਸਵਾ ਦੇ ਸਾਥੀ ਨੂੰ ਬੜਾ ਗੁੱਸਾ ਆਇਆ, ਉਹਨੇ ਮਹਾਤਮਾ ਦੀ ਬੜੀ ਲਾਹਪਾ ਕੀਤੀ, ਉਹ ਤੂੰ ਅੰਨਾ ਹੈ। ਕਈ ਸਾਖੀਕਾਰ ਤਾਂ ਕਹਿੰਦੇ ਉਸਨੇ ਹੋਰ ਵੀ ਅਨਾਦਰ ਕਰ ਦਿੱਤਾ, ਤੂੰ ਮੇਰੀ ਸਾਥਣ ਦੇ ਕੱਪੜਿਆਂ 'ਤੇ ਛਿੱਟਾਂ ਪਾ ਦਿੱਤੀਆਂ ਨੇ, ਤੈਨੂੰ ਨਜ਼ਰ ਨਹੀਂ ਆਉਂਦਾ। ਮਹਾਤਮਾ ਚੁੱਪ ਰਹੇ, ਕੁਝ ਨਹੀਂ ਬੋਲੇ, ਕਿਉਂਕਿ ਉਹਨਾਂ ਨੇ ਜਾਣ ਕੇ ਐਸਾ ਕੁਝ ਨਹੀਂ ਸੀ ਕੀਤਾ। ਮਹਾਤਮਾ ਆਪਣੀ ਕੁਟੀਆ ਵਿੱਚ ਚਲੇ ਗਏ, ਵੇਸਵਾ ਅਤੇ ਉਹਦਾ ਸਾਥੀ ਆਪਣੇ ਟਿਕਾਣੇ 'ਤੇ ਚਲੇ ਗਏ। ਅੱਧੀ ਕੁ ਰਾਤ ਹੋਈ ਅਤੇ ਉਸ ਵੇਸਵਾ ਦੇ ਸਾਥੀ ਦੇ ਪੇਟ ਵਿੱਚ ਸੂਲ ਉੱਠਿਆ, ਤੜਫੇ, ਦਰਦ ਨਾਲ ਕਰਾ ਰਿਹਾ ਸੀ। ਵੇਸਵਾ ਨੇ ਜੋ ਜਵੈਣ ਦਾਰੂ ਜੋ ਉਹਦੇ ਕੋਲ ਸੀ ਦਿੱਤਾ, ਪਰ ਕੋਈ ਆਰਾਮ ਨਹੀਂ। ਉਹਨੂੰ ਸਮਝ ਆਈ ਕਿ ਅੱਜ ਜਿਹੜੀ ਦਿਨ ਵਿੱਚ ਘਟਨਾ ਹੋਈ ਹੈ ਨਾ, ਕਿਧਰੇ ਮਹਾਤਮਾ ਨੇ ਕੋਈ ਵੱਧ ਅਸੀਸ ਦੇ ਦਿੱਤੀ। ਇਹਦਾ ਇਲਾਜ ਤਾਂ ਮਹਾਤਮਾ ਹੀ ਕਰ ਸਕਦਾ। ਉਹਨੇ ਮੀਂਹ ਵਾਸਤੇ ਵਿੱਚ ਲਾਲਟੈਨ ਲਈ, ਨੌਕਰ ਨਾਲ ਲਿਆ ਅਤੇ ਮਹਾਤਮਾ ਦੀ ਕੁਟੀਆ 'ਤੇ ਜਾ ਪਹੁੰਚੀ ਅਤੇ ਮਹਾਤਮਾ ਦਾ ਦਰਵਾਜ਼ਾ ਖਟਖਟਾਇਆ। ਮਹਾਤਮਾ ਨੇ ਦਰਵਾਜ਼ਾ ਖੋਲ੍ਹਿਆ ਅਤੇ ਉਸ ਵੇਸਵਾ ਨੂੰ ਦਰਵਾਜ਼ੇ 'ਤੇ ਖੜ੍ਹਾ ਦੇਖ ਕੇ ਪੁੱਛਣ ਲੱਗੇ, ਬੇਟਾ ਇਸ ਵੇਲੇ ਤੂੰ ਕਿੱਧਰ ਆਈ? ਉਹ ਤਰਲਾ ਕਰਕੇ ਕਹਿਣ ਲੱਗੀ, ਮਹਾਤਮਾ ਜੀ ਮੇਰੇ ਸਾਥੀ 'ਤੇ ਤਰਸ ਕਰੋ, ਉਹਨੂੰ ਬੜੀ ਤਕਲੀਫ ਹੈ, ਉਹ ਤੜਫ ਰਿਹਾ ਹੈਗਾ। ਮਹਾਤਮਾ ਚੁੱਪ ਕਰਕੇ ਸੁਣਦੇ ਰਹੇ। ਥੋੜ੍ਹੀ ਦੇਰ ਬਾਅਦ ਕਹਿਣਗੇ, ਬੀਬਾ ਤੇਰੇ ਸਾਥੀ ਨੂੰ, ਤੇਰੇ ਮਿੱਤਰ ਨੂੰ, ਤੇਰੇ ਯਾਰ ਨੂੰ ਤੇਰੇ ਕੱਪੜਿਆਂ 'ਤੇ ਛਿੱਟ ਵੀ ਪ੍ਰਵਾਨ ਨਹੀਂ ਹੋਈ, ਹਾਲਾਂਕਿ ਮੈਂ ਕੋਈ ਜਾਣ ਕੇ ਐਸੀ ਹਰਕਤ ਨਹੀਂ ਕੀਤੀ। ਉਹਨੇ ਜੋ ਕੁਝ ਮੈਨੂੰ ਕਿਹਾ, ਅਪ ਸ਼ਬਦ ਕਹੇ, ਤੂੰ ਕੋਲ ਸੈਂ, ਤੂੰ ਉਹਨੂੰ ਰੋਕਿਆ ਤਾਂ ਨਹੀਂ, ਵਰਜਿਆ ਤਾਂ ਨਹੀਂ? ਮੈਂ ਤਾਂ ਆਪਣੇ ਮਾਲਕ ਨੂੰ ਕੁਛ ਕਿਹਾ ਵੀ ਨਹੀਂ, ਪਰ ਹੁਣ ਤੇਰੇ ਯਾਰ ਅਤੇ ਮੇਰੇ ਯਾਰ ਦਾ ਮੁਕਾਬਲਾ, ਤੇਰੇ ਯਾਰ ਨੇ ਮੈਨੂੰ ਮਾਰਾ, ਮੇਰੇ ਯਾਰ ਨੇ ਤੇਰੇ ਯਾਰ ਕੋ ਮਾਰਾ, ਹੁਣ ਯਾਰ ਯਾਰ ਨਿਬੜ ਲੈਣਗੇ, ਹੁਣ ਤੇਰਾ ਮੇਰਾ ਇਹਦੇ 'ਚ ਕੋਈ ਵਾਸਤਾ ਨਹੀਂ। ਮੇਰਾ ਕਹਿਣ ਦਾ ਮਤਲਬ, ਜਿਹੜੇ ਉਸ ਪਰਮਾਤਮਾ ਦੇ ਭਗਤ ਬਣ ਜਾਂਦੇ ਨੇ, ਉਹਨਾਂ ਨੂੰ ਫਿਰ ਪਰਮਾਤਮਾ ਹਰ ਜਗ੍ਹਾ ਹੱਥ ਦੇ ਘੇਰਾ, ਉਹਨਾਂ ਦੀ ਆਪ ਸਹਾਇਤਾ ਕਰਦਾ। ਗੁਰੂ ਅਰਜਨ ਦੇਵ ਜੀ ਫਰਮਾਉਂਦੇ ਨੇ, ਹਰ ਕਾ ਨਾਮ ਜਨ ਕੋ ਧਾਰੈ, ਧਾਰੈ ਦਾ ਮਤਲਬ ਉਹਨਾਂ ਦਾ ਆਸਰਾ ਬਣਦਾ, ਉਹਨਾਂ ਦੀ ਧਿਰ ਬਣ ਜਾਂਦਾ, ਉਹਨਾਂ ਦੀ ਜਗ੍ਹਾ ਆਪ ਖੜ੍ਹਾ ਹੋ ਜਾਂਦਾ। ਇਸੇ ਵੀ ਗੁਰਬਾਣੀ 'ਚ ਲਿਖਿਆ, ਸੰਤਨ ਦੁੱਖ ਪਾਏ ਅਤੇ ਦੁਖੀ, ਸੁੱਖ ਪਾਏ ਸਾਧਨ ਕੇ ਸੁਖੀ। ਜੇ ਉਹਦੇ ਪਿਆਰਿਆਂ ਨੂੰ ਸੁੱਖ ਮਿਲੇ ਉਹ ਬੜਾ ਪ੍ਰਸੰਨ ਹੁੰਦਾ, ਅਤੇ ਜੇ ਉਹਦੇ ਪਿਆਰਿਆਂ ਦਾ ਕੋਈ ਅਨਾਦਰ ਕਰੇ ਤਾਂ ਫਿਰ ਉਹ ਆਪਣੇ ਪਿਆਰਿਆਂ ਲਈ ਬਹੁਤ ਕੁਝ ਕਰ ਦਿੰਦਾ। ਰੋਜ਼ ਪੜ੍ਹਦੇ ਹਾਂ, ਹਰ ਯੁੱਗ ਯੁੱਗ ਭਗਤਿਉ ਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ, ਹਰ ਨਾ ਕੁਛ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮ ਦਿਓ ਮੁਖ ਲਾਇਆ, ਜਨ ਨਾਨਕ ਐਸਾ ਹਰ ਸੇਵਿਆ, ਅੰਤ ਲੈ ਛਡਾਇਆ, ਹਰ ਕਾ ਨਾਮ ਜਨ ਕੋ ਧਾਰੈ, ਸਾਸ ਸਾਸ ਜਨ ਨਾਮ ਸਮਾਰੈ। ਹੁਣ ਇੱਥੇ ਸਾਸ ਸਾਸ ਦੇ ਸੱਸੇ ਨੂੰ ਸਿਆਰੀ ਹੈ, ਜਿਹੜਾ ਅਸਲੀ ਜਨ ਹੈ ਨਾ, ਉਹ ਹਰ ਸਵਾਸ ਸਵਾਸ ਦੇ ਨਾਲ ਆਪਣੇ ਮਾਲਕ ਦੇ ਨਾਮ ਨੂੰ ਚੇਤੇ ਕਰਦਾ। ਤਾਂ ਹੀ ਮਹਾਰਾਜ ਸਾਨੂੰ ਰੋਜ਼ ਕਹਿੰਦੇ ਨੇ, ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ, ਆਸ ਨਿਤ ਤੇ ਆਗੋ ਤਰੰਗ,
संत जना की धूर मन मंग आप छोड़ बेनती करो साध संग अगन सागर तरो हर का नाम जन को धार है सास सास जन नाम समार है। अखीर विच बादशाह कहंदे ने कहो नानक जिस पूरा भाग नानक जी फरमांदे जिस दा भाग जिस दी किस्मत पूरी है भाव जिहड़ा खुश किस्मत है जिहड़ा वड्डे भागां वाला नाम संग ताका मन लाग उहदा मन फिर होर पास्यों हट के नाम दे नाल जुड़ जांदा है ते जिसनू नाम रंग चढ़ जांदा है ना उहदी शोभा कोई कटा नहीं सकता उहदे नाल ईरखा करन वाले अपना ही नुकसान कर लैंदे ने। इसे लई पातशाह ने कहा कि कदे भी गुरमुखां दी निंदिया ना करो कदे उहनां नाल ईरखा ना करो उहनां दी बराबरी कोई नहीं जे कर सकदा। नाम वडाई जन शोभा पाए ये नाम दी वडियाई है कि सेवकां दी जय जयकार हो रही पर हर कोई सेवक नहीं बन सकता कर कृपा जिस आप दिवाए जिहदे उत्ते वाहिगुरु कृपा करके ये नाम दी दात बख्श दे। देखो शब्द ते असी कई बार पढ़े पाठ ते असी कई बार कीता मेरी हाथ जोड़ के बेनती है पाठियां दे हत्थां विच दोहां विच लड्डू ने उहनां दी उपजीविका भी बनी हुई है बनी रहे पर जे ओह बाणी नूं विचार के पढ़न उहनां दा कल्याण भी हो जाएगा ਉਹ ਆਪ ਵੀ ਉਧਰ ਜਾਣਗੇ ਅਤੇ ਹੋਰਨਾਂ ਨੂੰ ਵੀ ਉਧਾਰ ਦੇਣ। ਇਹ ਸ਼ਬਦ ਯਾਦ ਕਰ ਰਹੀ ਹੈ ਨਾਮ ਭਗਤ ਕੈ ਪ੍ਰਾਣ ਆਧਾਰ ਨਾਮੋ ਧਨ ਨਾਮੋ ਵਿਵਹਾਰ ਨਾਮ ਵਡਾਈ ਜਨ ਸ਼ੋਭਾ ਪਾਏ ਕਰ ਕਿਰਪਾ ਜਿਸ ਆਪ ਦਿਵਾਏ ਰਹਾਓ ਨਾਮ ਭਗਤ ਕੈ ਸੁਖ ਅਸਥਾਨ ਨਾਮ ਰਤ ਸੋ ਭਗਤ ਪਰਵਾਨ हर का नाम जन को धार है सास सास जन नाम सुमार है कौ नानक जिस पूरा भाग नाम संगता का मन लाग। आओ असी भी अरदास करिए विसर नाही दातार अपना नाम दे गुण गावा दिन रात नानक चाओ ए वाहिगुरु जी का खालसा ਵਾਹਿਗੁਰੂ ਜੀ ਕੀ ਫਤਿਹ।